ਕੀ ਘੁਰਾੜੇ ਮਾਰਨਾ ਤੁਹਾਡੇ ਰਿਸ਼ਤਿਆਂ ਨੂੰ ਪ੍ਰਭਾਵਿਤ ਕਰਦਾ ਹੈ? ਮਾਹਿਰਾਂ ਦਾ ਕਹਿਣਾ ਹੈ ਕਿ ਉੱਚੀ ਘੁਰਾੜੇ ਮਾਰਨਾ ਅਕਸਰ ਨੀਂਦ ਦੇ ਇੱਕ ਵਿਕਾਰ ਨਾਲ ਜੁੜਿਆ ਹੁੰਦਾ ਹੈ। ਇਹ ਇੱਕ ਅਜਿਹੀ ਸਥਿਤੀ ਹੈ ਜਿਸ ਵਿੱਚ ਨੀਂਦ ਦੇ ਦੌਰਾਨ ਸਾਹ ਰੁਕ ਜਾਂਦਾ ਹੈ ਅਤੇ ਵਾਰ-ਵਾਰ ਸ਼ੁਰੂ ਹੁੰਦਾ ਹੈ। ਇਸ ਵਿਕਾਰ ਦੇ ਕਾਰਨ ਗਲੇ ਦੀਆਂ ਸਾਈਡਾਂ ਸ਼ਾਂਤ ਅਤੇ ਤੰਗ ਹੋ ਜਾਂਦੀਆਂ ਨੇ, ਜਿਸ ਦੌਰਾਨ ਸਧਾਰਨ ਤੌਰ ਤੇ ਸਾਹ ਲੈਣ ਵਿੱਚ ਵਿਘਨ ਪੈਂਦਾ ਹੈ ਅਤੇ ਨਤੀਜੇ ਵਜੋਂ ਆਕਸੀਜਨ ਦੀ ਕਮੀ ਹੋ ਜਾਂਦੀ ਹੈ। ਯੂਕੇ ਦੇ ਜੇਮਸ ਕੁੱਕ ਯੂਨੀਵਰਸਿਟੀ ਹਸਪਤਾਲ ਦੇ ਡਾਕਟਰ ਰਾਮਾਮੂਰਤੀ ਸਤਿਆਮੂਰਤੀ ਅਨੁਸਾਰ ਇਲਾਜ ਨਾ ਕੀਤੇ ਜਾਣ ਕਾਰਨ ਘੁਰਾੜੇ ਮਾਰਨ ਵਾਲੇ ਵਿਅਕਤੀ ਅਤੇ ਉਸਦੇ ਸਾਥੀ ਦੀ ਸਰੀਰਕ ਅਤੇ ਮਾਨਸਿਕ ਸਿਹਤ ਦੇ ਕਈ ਪਹਿਲੂਆਂ ਤੇ ਅਸਰ ਪੈ ਸਕਦਾ ਹੈ। ਇਸ ਵਿੱਚ ਉਹਨਾਂ ਦੀ ਸੈਕਸ ਇੱਛਾ ਵੀ ਸ਼ਾਮਿਲ ਹੈ। ਘੁਰਾੜਿਆਂ ਦੇ ਮੁੱਖ ਕਾਰਨ ਕੀ ਹਨ? ਸਲੀਪ ਐਪਨੀਆ ਦੇ ਮੁੱਖ ਲੱਛਣਾਂ ਵਿੱਚ ਉੱਚੀ ਆਵਾਜ਼ ਵਿੱਚ ਘੁਰਾੜੇ ਮਾਰਨਾ, ਸਾਹ ਰੁਕਣਾ ਅਤੇ ਸ਼ੁਰੂ ਹੋਣਾ, ਸਾਹ ਰੁਕਣ ਅਤੇ ਘੁੱਟਣ ਦੀਆਂ ਆਵਾਜ਼ਾਂ ਕੱਢਣਾ ਸ਼ਾਮਿਲ ਹੈ। ਦਿਨ ਸਮੇਂ ਜਦੋਂ ਪੀੜ ਤੋੜਦੇ ਹਨ ਤਾਂ ਉਹਨਾਂ ਦੇ ਸਿਰ ਵਿੱਚ ਦਰਦ ਹੁੰਦਾ ਹੈ, ਥਕਾਵਟ ਮਹਿਸੂਸ ਹੁੰਦੀ ਹੈ, ਉਹਨਾਂ ਦਾ ਚੇਤਾ ਕਮਜ਼ੋਰ ਹੋਣ ਲੱਗਦਾ ਹੈ ਅਤੇ ਚਿੜਚਿੜਾਪਨ ਮਹਿਸੂਸ ਹੁੰਦਾ ਹੈ। ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਐਪਨੀਆ ਦੌਰਾਨ ਬਲੱਡ ਆਕਸੀਜਨ ਦੇ ਪੱਧਰ ਵਿੱਚ ਅਚਾਨਕ ਗਿਰਾਵਟ ਕਾਰਨ ਬਲੱਡ ਪ੍ਰੈਸ਼ਰ ਵੱਧ ਸਕਦਾ ਹੈ ਅਤੇ ਇਹ ਇਸ ਨਾਲ ਜੁੜੀਆਂ ਕਈ ਮੈਡੀਕਲ ਸਮੱਸਿਆਵਾਂ ਦੇ ਖਤਰੇ ਨੂੰ ਵਧਾ ਸਕਦਾ ਹੈ। ਸਲੀਪ ਥੈਰੇਪਿਸਟ ਦਾ ਕਹਿਣਾ ਹੈ ਕਿ ਸਲੀਪ ਐਪਨੀਆ ਸੈਕਸ ਇੱਛਾ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਡਾਕਟਰ ਸਤਿਆਮੂਰਤੀ ਜ਼ੋਰ ਦੇ ਕੇ ਕਹਿੰਦੇ ਹਨ ਕਿ ਕੁਝ ਜੋੜਿਆਂ ਨੂੰ ਆਪਣੇ ਸਾਥੀ ਦੇ ਘੁਰਾੜੇ ਹਾਸੋਹੀਣੇ ਲੱਗ ਸਕਦੇ ਨੇ, ਪਰ ਇਹ ਉਹਨਾਂ ਦੇ ਰਿਸ਼ਤਿਆਂ ਲਈ ਇੱਕ ਗੰਭੀਰ ਮਾਮਲਾ ਹੋ ਸਕਦਾ ਹੈ। ਇਸ ਕਾਰਨ ਜੋੜੇ ਅਲੱਗ-ਅਲੱਗ ਕਮਰਿਆਂ ਵਿੱਚ ਸੌਣਾ ਸ਼ੁਰੂ ਕਰ ਸਕਦੇ ਨੇ। ਯੂਕੇ ਦੀ ਇੱਕ ਪਰਿਵਾਰਕ ਵਕੀਲ ਰੀਟਾ ਗੁਪਤਾ ਨੇ ਕਿਹਾ ਕਿ ਉਹਨਾਂ ਦੀ ਕੰਪਨੀ ਨੂੰ ਘੁਰਾੜਿਆਂ ਨਾਲ ਜੁੜੇ ਕਈ ਤਲਾਕ ਦੇ ਕੇਸਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੇ BBC ਨੂੰ ਦੱਸਿਆ, ਇਹ ਨਿਸ਼ਚਿਤ ਤੌਰ ਤੇ ਵਿਆਹ ਵਿੱਚ ਨਾਖੁਸ਼ੀ ਦੇ ਇੱਕ ਕਾਰਨ ਵਜੋਂ ਸਾਹਮਣੇ ਆਇਆ ਹੈ। ਤੁਸੀਂ ਘੁਰਾੜਿਆਂ ਜਾਂ ਸਲੀਪ ਐਪਨੀਆ ਬਾਰੇ ਕੀ ਕਰ ਸਕਦੇ ਹੋ? ਸਲੀਪ ਐਪਨੀਆ ਦੇ ਇਲਾਜ ਦੌਰਾਨ ਜੀਵਨ ਸ਼ੈਲੀ ਵਿੱਚ ਕਈ ਤਬਦੀਲੀਆਂ ਹੋ ਸਕਦੀਆਂ ਨੇ, ਜਿਵੇਂ ਭਾਰ ਘਟਾਉਣਾ, ਸਿਗਰਟ ਪੀਣਾ ਛੱਡਣਾ, ਸ਼ਰਾਬ ਦੇ ਸੇਵਨ ਨੂੰ ਸੀਮਿਤ ਕਰਨਾ। ਹਾਲਾਂਕਿ ਕਈ ਵਿਅਕਤੀਆਂ ਲਈ ਕੰਟੀਨਿਊਅਸ ਪੋਜ਼ਿਟਿਵ ਏਅਰਵੇ ਪ੍ਰੈਸ਼ਰ ਮਸ਼ੀਨ ਕੰਮ ਕਰ ਸਕਦੀ ਹੈ। ਇਹ ਉਪਕਰਨ ਹੌਲੀ-ਹੌਲੀ ਹਵਾ ਨੂੰ ਇੱਕ ਮਾਸਕ ਵਿੱਚ ਪਹੁੰਚਾਉਂਦਾ ਹੈ, ਜਿਸ ਨੂੰ ਤੁਸੀਂ ਸੌਂਦੇ ਸਮੇਂ ਆਪਣੇ ਮੂੰਹ ਜਾਂ ਨੱਕ ਉੱਤੇ ਪਹਿਨ ਸਕਦੇ ਹੋ। CPAP ਮਸ਼ੀਨ ਨੀਂਦ ਦੌਰਾਨ ਸਾਹ ਵਿੱਚ ਹੋਣ ਵਾਲੀਆਂ ਮੁਸ਼ਕਲਾਂ ਨੂੰ ਰੋਕਣ ਵਿੱਚ ਵੀ ਮਦਦ ਕਰਦੀ ਹੈ।